इधर जो एक साउंड की गड्डी तुहानू दिखा रहे हैं तो यह साउंड की गड्डी जिहड़ी है वह सुरिंदर शिंदा जी तो जिहड़ी अंतिम देह लैके जाने वाला ट्रक है उसके अगे अगे उन्हां दी आवाज़ जिहड़ी है वह आएगी। सर अगे स्टेजा तो साउंड होंगी सी शिंदा जी की, अज उन्हां दी अंतिम मृतक देह वाली गड्डी दे अगे साउंड जा रही है, मन भारी नहीं हो रहा? मन साडा बोल ही नहीं है कि साडे को बोलण नूं कुछ। ये वो साउंड वाली गड्डी है जो अगे चलेगी, सिर्फ ये खाली उन्होंने गीत गाने वाली गड्डी नहीं है, सगों ये साउंड है जी सुरिंदर शिंदा जी के स्टेजा पर जी है लगातार लगती होंगी सी। भाजी कोई बोल तो साढ़े को बयान ही नहीं है जो थोड़ा बोल के दस दिए, जिस दिन के भाजी हॉस्पिटल के बच्चे ने उस दिन से साढ़े पर साडा काम करने दिल नहीं करता कि सू फोन आना ब्याह ना वो खुशी होनी भी प्रोग्राम से जाना। अज भी सानू भुलेखा पै रहा भी असं प्रोग्राम से जा रहे हैं, अंतम अरदास उहदे नहीं जा रहे असं, सानू ये है भी असं प्रोग्राम से जा रहे हैं। श्रोमणी पंजाबी गायक सुरिंदर शिंदा जी तो हुण इस संसार से नहीं रहे पर उन्हां दी आवाज़ जिहड़ी आ उह सदा वास्ते अमर रहेगी, तो जिहड़े उन्हां दे गीत गाए हुए ने उह हमेशा अमर रहणगे। तो अज जिहड़े भी उन्हां दे चाहण वाले लोग ने शागिर्द ने सारे इत्थे पहुँच रहे ने, बहुत वड्डे वड्डे अखाड़े लाते होंगे सी शिंदा जी। तो इधर जो एक साउंड की गड्डी तुहानू दिखा रहे हैं तो यह साउंड की गड्डी जिहड़ी है वह सुरिंदर शिंदा जी तो जिहड़ी अंतिम देह लैके जाने वाला ट्रक है उसके अगे अगे उन्हां दी आवाज़ जिहड़ी है वो आएगी। तो ये वो साउंड वाली गड्डी है जो अगे चलेगी, सिर्फ ये खाली उन्होंने गीत गाने वाली गड्डी नहीं है, सगों ये साउंड है जी सुरिंदर शिंदा जी के स्टेजा पर जी है लगातार लगती होंगी सी। तो साढ़े नाल कंग साउंड तो ने यही हमेशा सुरिंदर शिंदा होर जी दी स्टेजा पर इन्हों की ही साउंड होंगी सी। सर अगे स्टेजा पर साउंड होंगी सी शिंदा जी की, अज उन्होंने अंतिम मृतक देह वाली गड्डी के अगे साउंड जा रही है, मन भारी नहीं हो रहा? मन साडा बोल ही नहीं है कि साडे को बोलण नूं कुछ। भाजी कोई बोल तो साडे को बयान ही नहीं है जिहड़ा थोनू बोल के दस दिए, जिस दिन के भाजी हॉस्पिटल के बच्चे ने उस दिन से साडे पर साडा काम करने दिल नहीं करता कि सानू फोन आना ब्याह ना वध खुशी होनी भी प्रोग्राम से जाना। अज भी सानू भुलेखा पै रहा भी असं प्रोग्राम से जा रहे हैं, अंतम अरदास उहदे नहीं जा रहे असं, सानू ये है भी असं प्रोग्राम से जा रहे हैं। ਸਾਡੇ ਸਾਡੇ ਮਿਊਜ਼ੀਸ਼ੀਅਨ ਭਰਾ ਬੈਠੇ ਨੇ ਕੀਰਤੀ ਸਾਹਿਬ, ਇੱਥੇ ਨਾਲ ਹੁੰਦੇ ਸੀਗੇ, ਮਿਊਜ਼ਿਕ ਡਾਇਰੈਕਟਰ ਆ, ਇਹ ਡਾਇਰੈਕਟਰ ਸਾਹਿਬ ਆ ਜੀ ਸਾਡੇ ਸਾਰੇ, ਸਾਡੀ ਪਾਰਟੀ ਆ, ਸਾਡੇ ਮੈਨੇਜਰ ਸਾਹਿਬ ਨੇ ਭਾਜੀ ਜਿਹੜੇ ਬੁਕਿੰਗ ਕਰਦੇ ਤੇ ਦਫ਼ਤਰ ਦੇ ਵਿੱਚ ਇਦਾਂ ਸਾਊਂਡ ਪਲੇ ਕਰਦੇ ਸੀਗੇ ਨਾਲ, ਹਰ ਵਕਤ ਨਾਲ ਰਹਿਣਾ ਜਿੱਥੇ ਜਿੰਨੇ ਪ੍ਰੋਗਰਾਮ ਹੋਣੇ। ਇਹ ਕੀਰਤੀ ਭਾਜੀ ਦੱਸਣਗੇ ਬਾਕੀ। ਇਹ ਕਿੰਨੇ ਸਾਲਾਂ ਤੋਂ ਤੁਸੀਂ ਨਾਲ ਸੀ? ਮੇਰੇ ਫਾਦਰ ਸਾਹਿਬ 40 ਸਾਲ ਹੋ ਗਏ ਜੀ, 20 ਸਾਲ ਤੋਂ ਸਾਨੂੰ ਵੀ ਹੋ ਗਏ। ਅੱਛਾ, ਫਾਦਰ ਸਾਹਿਬ ਜੀ ਦੇ ਤੋਂ ਸ਼ਿੰਦਾ ਜੀ ਦੇ ਨਾਲ? ਸ਼ਿੰਦਾ ਜੀ ਦੇ ਨਾਲ ਜੀ। ਕਿੱਥੇ ਕਿੱਥੇ ਇਹਨਾਂ ਦੇ ਨਾਲ ਪ੍ਰੋਬਲਮ ਹੁੰਦੀ? ਕੋਈ ਸ਼ਹਿਰ ਹੈ ਨਹੀਂ ਜਿੱਥੇ ਨਾ ਗਏ ਹੋਈ ਅਸੀਂ, ਪੰਜਾਬ ਤੋਂ ਬਾਹਰ ਵੀ, ਹਰਿਆਣਾ, ਹਿਮਾਚਲ, ਕੋਈ ਦੱਸੋ ਜੀ ਕਿੱਥੇ ਕਿੱਥੇ, ਰਾਜਸਥਾਨ, ਸਾਰੇ ਪਾਸੇ ਘੁੰਮੇ ਜੀ। ਜੋ ਮਿਊਜ਼ਿਕ ਪਲੇ ਕਰਦੇ ਹੁੰਦੇ ਸੀਗੇ ਸ਼ਿੰਦਾ ਜੀ ਦੀ, ਜਿਵੇਂ ਆਦਤ ਹੁੰਦੀ ਸੀ ਹਾਸਾ ਮਖੌਲ ਕਰਨ ਵਾਲੀ, ਉਹ ਵੀ ਕਰਦੇ ਹੋਣਗੇ ਫਿਰ ਸਟੇਜ ਤੇ? ਉਹ ਹੋਇਆ ਕਹਿੰਦਾ ਜੀ, ਉਹ ਗੱਲਾਂ ਭੁੱਲੀਆਂ ਨਹੀਂ ਜੀ ਅਸੀਂ, ਆਮ ਸਿੰਗਰਾਂ ਵਾਲੀ ਗੱਲ ਹੀ ਨਹੀਂ ਸੀ ਉਹਨਾਂ 'ਚ, ਉਹਨਾਂ ਸਾਨੂੰ ਬੱਚੇ ਬਣਾਇਆ ਹੋਇਆ ਸੀ, ਬੱਚਿਆਂ ਵਾਲੀ ਗੱਲਬਾਤ ਸੀ ਸਾਡੇ, ਸਾਨੂੰ ਕਹਿਣਾ ਬੇਟਾ ਉਰੇ ਹੋ, ਬੇਟਾ ਤੋਂ ਬਗੈਰ ਕੋਈ ਕਦੇ ਉੱਚੀ ਆਵਾਜ਼ 'ਚ ਗੱਲ ਨਹੀਂ ਕਰੀ ਸਾਡੇ ਨਾਲ। ਹਾਂਜੀ, ਮੋਸਟਲੀ ਕਿਹੜਾ ਗਾਣਾ ਉਹਨਾਂ ਦਾ ਸਰੋਤੇ ਜਦੋਂ ਅਖਾੜੇ ਲੱਗਦੇ ਹੁੰਦੇ ਸੀ, ਕਿਹੜੇ ਗਾਣੇ ਦੀ ਡਿਮਾਂਡ ਸਰੋਤੇ ਕਰਦੇ ਹੁੰਦੇ ਸੀ ਉਹਨਾਂ ਸਮੇਂ ਦੀ? ਹੈ ਕਿਹੜੀ ਗਾਣੇ ਦੀ ਡਿਮਾਂਡ ਜ਼ਿਆਦਾ ਕਰਦੇ ਹੁੰਦੇ ਸੀ? ਬਾਰੀ ਖੋਲ ਕੇ ਵਾਹਿਗੁਰੂ ਬੋਲ ਕੇ ਬਾਬਿਆਂ ਚੱਲ ਚੱਲੀ, ਉਹ ਦੀ ਬਹੁਤ ਆਉਂਦੀ ਸੀ ਡਿਮਾਂਡ, ਜਿਉਣਾ ਮੌਲ ਹੁੰਦੀ ਦੀ ਵਿਆਹ। ਅੱਛਾ, ਜਦੋਂ ਫਿਰ ਗਾਣਾ ਚੱਲਦਾ ਸੀਗਾ ਅਖਾੜੇ ਦੀਆਂ ਸਟੇਜਾਂ ਤੇ ਮਾਹੌਲ ਕੀ ਬਣਦਾ ਹੁੰਦਾ ਸੀਗਾ? ਮਾਹੌਲ ਤਾਂ ਬਸ ਦੇਖਣ ਵਾਲੇ ਹੁੰਦਾ ਸੀ, ਲੋਕੀ ਬਹਿ ਜਾਂਦੇ ਸੀ ਸੁਣਨ ਲਈ, ਪਹਿਲਾਂ ਵੀ ਹੋਣਾ ਨਹੀਂ ਕੋਈ, ਜਦੋਂ ਉਸਤਾਦ ਜੀ ਨੇ ਲੱਗਣਾ ਤਾਂ ਰਸ਼ ਪੂਰਾ ਭਰ ਜਾਣਾ, ਸ਼ਿੰਦਾ ਜੀ ਤਾਂ ਰੋਜ਼ ਤਕਰੀਬਨ ਦਾ ਗੱਲ ਹੁੰਦੀ ਰਹਿੰਦੀ ਸੀ ਸਾਡੀ, ਇੱਕ ਵਾਰੀ ਤਾਂ ਦਿਹਾੜੀ ਸਾਡੀ ਗੱਲ ਹੁੰਦੀ ਹੁੰਦੀ ਸੀ ਵੀ ਕੀ ਕਰ ਰਹੇ ਹੋ, ਕਿੱਥੇ ਜਾਣਾ, ਹੋਰ ਸਿੰਗਰਾਂ ਨਾਲ ਵੀ ਮੈਂ ਜਾਂਦਾ ਸੀ, ਪੁੱਛਦੇ ਰਹਿੰਦੇ ਤੇ। ਹਾਂਜੀ, ਹੁਣ ਯਾਦ ਤਾਂ ਆਊਗੀ, ਹੁਣ ਮਨ ਤਾਂ ਭਰਿਆ ਹੀ ਰਹੂਗਾ ਸ਼ਿੰਦਾ ਜੀ, ਹੁਣ ਨਹੀਂ ਰਹੇ, ਕਮੀ ਤਾਂ ਰਹੂਗੀ ਉਹਨਾਂ? ਹਾਂਜੀ ਹਾਂਜੀ, ਕਮੀ ਤਾਂ ਹੈ ਜੀ, ਕਮੀ ਤਾਂ ਪੂਰੀ ਹੋਣੇ ਵਾਲੀ ਨਹੀਂ ਜੀ, ਯਾਦ ਤਾਂ ਆ ਰਹੀ, ਕੋਈ ਕਮੀ ਪੂਰੀ ਹੋਣੇ ਵਾਲੀ ਨਹੀਂ।
ਭਾਈ ਜੀ ਤੁਸੀਂ ਵੀ ਕਿੰਨੀ ਪਹਿਲਾਂ ਤੋਂ ਹੀ ਨਾਲ ਸੀਗੇ ਇੱਥੇ ਖੁਦ ਪਲੇ ਕਰਦਾ ਜੀ ਉਹਨਾਂ ਨਾਲ ਮੈਂ ਹੀ ਖੁਦ ਪਲੇ ਕਰਦਾ ਵੱਡੇ ਭਾਈ ਸਾਹਿਬ ਨੇ ਮੈਨੇਜਰ ਸਾਹਿਬ ਨੇ ਸਾਡੇ ਅੱਛਾ ਮੈਂ ਹੀ ਖੁਦ ਸਾਊਂਡ ਪਲੇ ਕਰਦਾ ਸੀਗਾ ਜੀ ਉਹਨਾਂ ਨਾਲ ਤੇ ਮੈਨੂੰ ਬਹੁਤ ਘਾਟ ਮਹਿਸੂਸ ਹੋ ਰਹੀ ਹੈ ਜੀ ਆਮ ਸਿੰਗਰਾਂ ਵਾਂਗੂ ਸਿੰਗਰ ਨਹੀਂ ਸੀਗੇ ਜੀ ਉਹ ਘਰ ਦੇ ਘਰੇਲੂ ਸਿੰਗਰ ਸੀਗੇ ਜੀ ਖਾਸ ਕੀ ਸੀਗਾ ਉਹਨਾਂ ਦੇ ਵਿੱਚ ਖਾਸ ਪਿਆਰ ਬਹੁਤ ਸੀਗਾ ਜੀ ਉਹਨਾਂ ਦਾ ਕੋਈ ਉੱਚੀ ਨੀਵੀਂ ਕਿਤੇ ਗੱਲ ਨਹੀਂ ਕਰਦੇ ਆਕੜ ਕੇ ਨਹੀਂ ਕਿਸੇ ਨੂੰ ਬੋਲਦੇ ਸੀ ਸਭ ਨੂੰ ਪਿਆਰ ਨਾਲ ਹੱਸ ਕੇ ਬੋਲਦੇ ਸੀ ਬਹੁਤ ਮਿੱਠਾ ਸੁਭਾਅ ਸੀਗਾ ਜੀ ਉਹਨਾਂ ਦਾ ਤਾਂ ਇਹ ਹੁਣ ਉਹਨਾਂ ਦੀਆਂ ਗੱਲਾਂ ਰਹਿ ਗਈਆਂ ਨੇ ਯਾਦਾਂ ਰਹਿ ਗਈਆਂ ਨੇ ਤਾਂ ਤਸਵੀਰ ਉਹਨਾਂ ਦੀ ਗੱਡੀ ਵਾਲੀ ਤੁਹਾਨੂੰ ਦਿਖਾਉਂਦੇ ਹਾਂ ਤਾਂ ਇਹ ਗੱਡੀ ਦੇ ਵਿੱਚ ਹੁਣ ਉਹਨਾਂ ਦੀ ਅੰਤਿਮ ਯਾਤਰਾ ਜਿਹੜੀ ਹੈ ਉਹ ਹੋਏਗੀ ਸ਼੍ਰੋਮਣੀ ਗਾਇਕ ਸੁਰਿੰਦਰ ਸਿੰਧਾ ਜੀ ਦੀ ਫਲੈਕਸਾਂ ਵਾਲੀ ਜਿਹੜੀ ਹੈ ਤਸਵੀਰਾਂ ਵਾਲੀ ਗੱਡੀ ਇੱਥੇ ਲੱਗੀ ਹੋਈ ਹੈ ਸਾਊਂਡ ਵਾਲਿਆਂ ਦਾ ਵੀ ਕਹਿਣਾ ਕਿ ਉਹਨਾਂ ਨੂੰ ਇੰਝ ਲੱਗ ਰਿਹਾ ਕਿ ਉਹ ਅੰਤਿਮ ਯਾਤਰਾ 'ਤੇ ਨਹੀਂ ਸਗੋਂ ਕੋਈ ਉਹਨਾਂ ਦੇ ਵਾਸਤੇ ਅਖਾੜਾ ਲਗਾਉਣ ਦੇ ਵਾਸਤੇ ਜਾ ਰਹੇ ਨੇ ਤਾਂ ਲਗਾਤਾਰ ਤਸਵੀਰਾਂ ਅਸੀਂ ਤੁਹਾਨੂੰ ਨਾਲ ਸਾਂਝੀਆਂ ਕਰਦੇ ਰਹਾਂਗੇ ਤਾਂ ਵਧੇਰੇ ਅਪਡੇਟਸ ਸਾਨੂੰ ਜ਼ਰੂਰ ਕੈਮਰਾਮੈਨ ਸੰਦੀਪ ਸਿੰਘ ਨਾਲ ਸਨਮਜੀਤ ਸਿੰਘ ਪਲਾਜ਼ਾਨਾ ਸਪੋਕਸਮੈਨ ਲੁਧਿਆਣਾ।